मैं जी दोस्तों अस्सलाम वालेकुम जी। की हाल चाल है? होर सुनाओ, सेहतां तबीतां कैसियां ने? की चल रहा है इस टाइम? असीं आए हां उस्ताद नदीम इस्माइल। हेलो, बड़े प्यारे बंदे रे। हां जी, ते मशहूर ने उस्ताद नदीम मुल्तानी दे नां तों। मुल्तान नाल तल्लक है कि पिछों ये मैलसी दे ने, रहायश सियालकोट च काफ़ी अरसे तो 12-14 साल। क्यों जी उस्ताद जी, इन्ना अरसा हो गया कि ज़्यादा? 15-18 साल हो गए दे ने इन्हां सियालकोट दे विच रहायश पज़ीर। काफ़ी अच्छा शौक करते रहे ने ते शौक भी अपने परिंदियां दी ब्रीड करा के ते उन्हां दा ही करते ने। उस्ताद नदीम साहब को हाज़र हुए हैं, एक सीगमेंट शुरू किया कि जिहड़े छोटे उस्ताद, छोटे तो मतलब है नहीं कि उस्ताद छोटा है या उसकी क्वालिटी छोटी है। छोटे तो मतलब कि जिन्हां नूं दुनिया जे इन्ना नहीं जानती, इंटरनेशनल लैवल ते वर्ल्ड वाइड नहीं जानती दुनिया। साडा मकसद है उन्हां नूं भी प्रमोट करना, पता चले यह भी खिलाड़ी ने, अच्छा शौक करते ने। बजाते खुद मैं इन्हां दे शौक देखिया था, इन्हां दा बाजियां भी देखियां दियां ने, टूरनामेंट भी देखे ने। ऐसी भी मज़ेदार सिचुएशन हुई है कि बाद दफ़ा कबूतर पर भी वक्त बुरा होया, टूरनामेंट च बाजियां नहीं सन उदों लांदे जिहड़े इन्हां कोल हारे दे सन बाजियां। वो बंदे बड़े अपने लों सोच के इस टाइम वक्त बुरा चल रहा है गेम दे विच ते असीं जित सकने आ, उन्हां आके बाजियां लाइयां ते बाजियां च मैं तीसरी चौथी फिर दे विच ही सकश ते फास होई। फास की कहिंदे नूं, फाश, सकश ते फास होई, ठीक है जी। हार दा सामना उन्हां नूं होया ते वो बाजियां पूरियां होण तों पहलां ही बाजियां फड़ा गए। ऐसा भी होया कि कई नामी ग्रामी उस्तादां नाल भी मुकाबला होया ते सियालकोट चो उस्तादां विन कीता, मगर चौथी पंजवीं बाजी ते मुबारकबाद दे गए सन उस्ताद। नाम नहीं असीं लाँगे, वड्डे नामी ग्रामी उस्ताद सन सियालकोट दे ते उन्हां दे उस्ताद मोहतरम भी काफ़ी नामीनेट ने। वो भी आए स्पैशल उस्ताद नदीम मुल्तानी साहब नूं फड़न के जी इन्हां नूं बाजी नहीं जितन देनी। फिर आके उस्ताद होरां भी बाजी की मुबारकबाद दित्ती, कोई भी उन्होंने एक आला जरफ की पहचान सी कि मुबारकबाद देन आए। तो मतलब गल दा कि अच्छे शौकीन ने, अच्छी कामयाबियां मिलिया ने। बड़ा मज़ा आता इन्हें गेम वेख के। मैं बजाते खुद इन्हों को सीखना भी हाँ, चीज़ा जीडिया ने ना सीखना भी उड़ान के जेडे सिलसिले ने। तो इन्हों की गेम सारी हट के जरा दूसरे जिन्हें भी देखी दी है ना गेम है खेल के खिलाड़ी ने, उन्हों की गेम नालों हट के इन्हों की गेम है। तो यानी कि पूरा कबूतर के अंदर डुब जाते हैं जो गेम का एक वक्त आता है, ठीक है। कोई होश नहीं होंगी सज्जे खब्बे की, दिन रात का नहीं पता होंगे। तो अल्लाह इज्जत भी देता है। तो लो जी, थानू मिलाने उस्ताद नदीम मुल्तानी साहब नाल, मज़ा लवो उन्हां दियां गल्लां दा भी। तो वेखो कैसी शख्सियत ने, सादा बंदे ने। तो लो जी, उस्ताद नदीम मुल्तानी साहब हाज़र होए हैं उन्हां कोल तुहानूं मिलाण वास्ते। बड़े प्यारे बंदे ने, सादा तबीयत बंदे ने। तो समझ लो कबूतरां दे विच ही जवान होए दे ने। इन्हां नूं पुछने आ कि उस्ताद जी किन्ना कोर्सा इन्हों हो गया है, गेम करदियां किन्ना अरसा हो गया, कबूतर रखिया किन्ना अरसा हो गया, किनिया को इन्हां बाजियां लगाईआं ने, सारी इन्हां डिटेल पुछने आ जी। अस्सलाम वालेकुम। वालेकुम अस्सलाम जी। उस्ताद मोहतरम, तुहानूं मुल्तानी क्यों कहा जांदा है? असल जना अही आए हैं मुल्तान च, मुल्तान दी ना तहसील है बूरा बिहाड़ी, ते मैलसी ना साडा मतलब उत्थों ही इत्थे आए हैं हिजरत करके रोज़गार दे सिलसिले विच। मैलसी नूं कोई जानते बहुत लोग घट ने, तो इस वास्ते ना ही अपना नाँ इत्थे मुल्तानी रखा। मुल्तानी मतलब यानी कि उस
ਜ਼ਿਲ੍ਹੇ ਦੇ ਹਿਸਾਬ ਨਾਲ ਕਹਿ ਲਓ ਡਿਵੀਜ਼ਨ ਦੇ ਹਿਸਾਬ ਨਾਲ ਸਾਡਾ ਡਿਵੀਜ਼ਨ ਦੇ ਉਹਦੇ ਹਿਸਾਬ ਨਾਲ ਨਾ ਸਾਨੂੰ ਲੋਕ ਇੱਥੇ ਨਾ ਮੁਲਤਾਨੀ ਦੀ ਨਾਲ ਪਛਾਣ ਰੱਖਦੇ ਨੇ। ਠੀਕ ਹੈ ਉਸਤਾਦ, ਮਤਲਬ ਕਿੰਨਾ ਕੁ ਅਰਸਾ ਹੋ ਗਿਆ ਤੁਹਾਨੂੰ ਸ਼ੌਕ ਕਰਦੇ ਆ ਕਬੂਤਰ ਰੱਖਿਆ, ਕਿੰਨਾ ਅਰਸਾ ਹੋ ਗਿਆ? ਮੈਨੂੰ ਨਾ ਉਮੇਰ ਭਾਈ ਇੱਥੇ ਨਾ ਆਪਣਾ ਸਿਆਲਕੋਟ ਦੇ ਵਿੱਚ ਨਾ ਮੈਨੂੰ ਤਕਰੀਬਨ ਕੋਈ 15 ਤੋਂ 16 ਸਾਲ ਹੋ ਗਏ ਨੇ ਅਤੇ ਮੈਂ ਨਾ ਮੁਜ਼ੱਫਰਪੁਰ ਆ ਕੇ ਨਾ ਇੱਥੇ ਮੈਂ ਸ਼ੌਕ ਸ਼ੁਰੂ ਕੀਤਾ ਸੀ ਅਤੇ ਉੱਥੇ ਨਾ ਮੈਂ ਬਾਜ਼ੀਆਂ ਵੀ ਲਾਈਆਂ ਹਨ ਕਿੰਨੇ ਉਸਤਾਦਾਂ ਨਾਲ ਉੱਥੇ, ਮਤਲਬ ਉਸਤਾਦ ਮਤਲਬ ਕਈ ਐਸੇ ਬੰਦੇ ਹਨ ਉੱਥੇ, ਕੱਪ ਵੀ ਮੈਂ ਜਿੱਤੇ ਹਨ ਮੁਜ਼ੱਫਰਪੁਰ ਦੇ ਅਤੇ ਮੁਜ਼ੱਫਰਪੁਰ ਤਕਰੀਬਨ ਮੈਂ ਬਾਜ਼ੀਆਂ ਲਾਈਆਂ ਨੇ, ਮੈਂ ਬਾਜ਼ੀਆਂ ਵੀ ਉੱਥੇ ਜਿੱਤੀਆਂ ਹਨ। ਉਸ ਤੋਂ ਬਾਅਦ ਨਾ ਉੱਥੇ ਮੇਰੇ 2-4 ਵਾਰ ਕਬੂਤਰ ਚੋਰੀ ਹੋਏ ਅਤੇ ਮੈਂ ਨਾ ਸ਼ੌਕ ਤੋਂ ਪਿੱਛੇ ਹਟ ਗਿਆ। ਠੀਕ ਹੈ, ਫਿਰ ਮੈਂ ਉੱਥੋਂ ਜਨਾਬ ਸਾਹਿਬ ਖਤਮ ਕਰਕੇ ਅਤੇ ਮੈਂ ਨਾ ਇੱਧਰ ਆ ਗਿਆ ਖੋਖੋ ਟਾਊਨ, ਇੱਥੇ ਮੈਂ ਮਕਾਨ ਲਿਆ ਕਿਰਾਏ 'ਤੇ, ਉੱਥੇ ਵੀ ਮੈਂ ਕਿਰਾਏ 'ਤੇ ਕਬੂਤਰਬਾਜ਼ੀ ਕੀਤੀ ਅਤੇ ਇੱਥੇ ਵੀ ਮੈਂ ਕਿਰਾਏ 'ਤੇ ਕਬੂਤਰਬਾਜ਼ੀ ਕੀਤੀ। ਠੀਕ ਹੈ, ਅਤੇ ਇੱਥੇ ਆਪਣੇ ਮਾਸ਼ਾਅੱਲਾ ਉਸਤਾਦ ਭੋਲਾ ਉਹਨੇ ਕੱਪ ਉਡਾਇਆ ਸੀ ਅਤੇ ਉੱਥੇ ਮੈਂ ਨਾ ਸੁਪਰ ਪ੍ਰਵਾਜ਼ ਵੀ ਲਈ ਮਾਸ਼ਾਅੱਲਾ, ਇੱਥੋਂ ਨਾ ਉਸਤਾਦ ਭੋਲੇ ਦੇ ਕੱਪ ਦੇ ਵਿੱਚੋਂ ਮੈਂ ਨਾ ਸੁਪਰ ਪ੍ਰਵਾਜ਼ ਵੀ ਲਈ। ਉਸਤਾਦ ਇਮਤਿਆਜ਼ ਭੋਲਾ, ਉਸਤਾਦ ਇਮਤਿਆਜ਼ ਭੋਲਾ ਦੇ ਕੱਪ ਕਰਾਉਂਦੇ ਨੇ, ਹਾਂਜੀ 10,000 ਵਾਲਾ ਇਹਨਾਂ ਦਾ ਉਹ ਕਾਫੀ, ਉਹਦੇ ਵਿੱਚ ਨਾ ਮੈਂ ਸੁਪਰ ਪ੍ਰਵਾਜ਼ ਵੀ ਲਈ, ਉੱਥੇ ਆ ਕੇ ਨਵੇਂ ਹੀ ਮੈਂ ਕਬੂਤਰ ਰੱਖੇ ਹਨ। ਅਤੇ ਉੱਥੇ ਆ ਕੇ ਫਿਰ ਮੈਂ ਸਾਡੇ ਮੁਹੱਲੇ 'ਚ ਜਿਹੜੇ ਮੇਰੇ ਹੈ ਹਨ ਨਾ ਜਿਹਨਾਂ ਨਾਲ ਮੈਂ ਬਾਜ਼ੀਆਂ ਖੇਡਣਾ, ਉੱਥੇ ਮੈਂ ਬਾਜ਼ੀ 20 ਆ ਕੇ ਜਿੱਤੀ, ਮਤਲਬ ਜਿੱਥੋਂ ਮੈਂ ਕਬੂਤਰ ਚੋਰੀ ਕੀਤੇ 3-4 ਸਾਲ ਬਾਅਦ ਮੈਂ ਫਿਰ ਸ਼ੁਰੂ ਕਰਕੇ ਅਤੇ 3 ਮਹੀਨਿਆਂ ਬਾਅਦ ਮੈਂ ਬਾਜ਼ੀ ਚੋਰੀ ਹੋਏ ਜਿਹੜੇ ਤੁਹਾਡੇ ਕਬੂਤਰ, ਉਸ ਤੋਂ ਬਾਅਦ 3-4 ਸਾਲ ਬਾਅਦ ਤੁਸੀਂ ਸ਼ੁਰੂ ਕੀਤਾ? ਉਸ ਤੋਂ ਬਾਅਦ ਹਾਂ ਮੈਂ 3-4 ਸਾਲ ਬਾਅਦ ਸ਼ੁਰੂ ਕੀਤਾ ਅਤੇ 3-1 ਮਹੀਨੇ ਮੈਂ ਕਬੂਤਰ ਰੱਖੇ ਹਨ ਅਤੇ ਉਹ ਮੇਰੇ ਮੁਖਾਲਫ ਆ ਗਿਆ, ਉਹਨਾਂ ਮੈਂ ਇਹਨਾਂ ਨਾਲ ਆ ਕੇ ਅਤੇ ਆਖਿਆ ਜੀ ਸਾਡਾ ਖੇਡੂ ਸ਼ੋਅ ਕਰੋ। ਕਿੰਨੇ ਜਿਹੜੇ ਸਾਡੇ ਮੁਖਾਲਫ ਹਨ ਜਿਹਨਾਂ ਨਾਲ ਮੈਂ ਕਬੂਤਰਬਾਜ਼ੀ ਇੱਥੇ ਕੀਤੀ ਮੁਜ਼ੱਫਰਪੁਰ? ਠੀਕ ਹੈ, ਅਤੇ ਉਹਨਾਂ ਨੇ ਆ ਕੇ ਮੈਨੂੰ ਫਿਰ ਆਵਾਜ਼ ਕਰਾਈ ਅਤੇ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਮੇਰਾ ਸ਼ੌਕ ਕਰੋ। ਅਤੇ ਅੱਲਾ ਨੇ ਉਸ ਸ਼ੌਕ ਦੇ ਵਿੱਚ ਵੀ ਮੈਨੂੰ ਇੱਜ਼ਤ ਦਿੱਤੀ ਮਾਸ਼ਾਅੱਲਾ, ਅਤੇ ਮਾਸ਼ਾਅੱਲਾ ਮੁਜ਼ੱਫਰਪੁਰ ਜੇਠ ਦੇ ਵਿੱਚ ਮੇਰੇ ਰਿਕਾਰਡ ਨੇ ਸਾਰੇ, ਮੇਰਾ ਮਤਲਬ ਕੋਈ ਵੀ ਮੁਜ਼ੱਫਰਪੁਰ ਨੂੰ ਜਾਣਦਾ ਹੈ ਤਾਂ ਉੱਥੇ ਮੈਂ ਨਾ ਜੇਠ ਦੇ ਵਿੱਚ 7-7 ਵਜੇ 6-6 ਵਜੇ ਮੈਂ ਕਬੂਤਰ ਬਾਏ ਨੇ ਅਤੇ ਮੇਰੇ ਮੁਖਾਲਫਾ ਦਾ ਅੰਦਰ 1:30-2 ਵਜੇ ਹੁੰਦਾ ਸੀ, ਲੇਕਿਨ ਮੈਂ ਉੱਥੇ ਮੁਸਲਸਲ ਜੇਠ ਦੀਆਂ ਬਾਜ਼ੀਆਂ ਦੇ ਵਿੱਚ ਸ਼ਾਮ ਨੂੰ ਕਬੂਤਰ ਬਾਏ ਨੇ। ਅੱਲਾ ਪਾਕ ਨੇ ਨਾ ਹਿੰਮਤ ਦਿੱਤੀ ਅਤੇ ਅੱਲਾ ਦੀ ਤਰਫੋਂ ਕੋਈ ਖਾਸ ਮਤਲਬ ਮਾਮਲਾ ਹੋਇਆ, ਕਬੂਤਰ ਉੱਥੇ ਵੀ ਸ਼ਾਮ ਨੂੰ ਬੈਠੇ ਮਾਸ਼ਾਅੱਲਾ। ਅਤੇ ਫਿਰ ਮੈਂ ਜਦੋਂ ਇੱਥੇ ਆਇਆ ਅਤੇ ਆਪਣਾ ਖੋਖਰ ਟਾਊਨ ਆਇਆ ਵਾਂ ਅਤੇ ਇੱਥੇ ਵੀ ਮੈਂ ਕਿਰਾਏ ਦੇ ਮਕਾਨ 'ਤੇ ਕਬੂਤਰਬਾਜ਼ੀ ਜਿੱਤੀ ਹੈ, ਇੱਥੇ ਵੀ ਮਾਸ਼ਾਅੱਲਾ ਮੈਂ ਟੂਰਨਾਮੈਂਟ ਵੀ ਜਿੱਤੇ ਨੇ, ਬਾਜ਼ੀਆਂ ਵੀ ਜਿੱਤੀਆਂ, ਐਂ ਹੁਣ ਵਿਸਾਖ ਦਾ ਸੀਜ਼ਨ ਵੀ ਮੈਂ ਇੱਥੋਂ ਜਿੱਤਿਆ ਅਤੇ 2-3 ਬਾਜ਼ੀਆਂ ਵੀ ਹਨ, ਕੋਈ ਗੁੱਲ ਵੀ ਆਇਆ ਹਨ ਬੜੀਆਂ ਛੱਤਾਂ ਨਾਲ, ਉਹ ਵੀ ਮਾਸ਼ਾਅੱਲਾ ਮੈਂ ਜਿੱਤੇ ਮਾਸ਼ਾਅੱਲਾ। ਅਤੇ ਮੇਰਾ ਖਿਆਲ ਹੈ ਸਰ ਜੀ ਕਿ ਤੁਸੀਂ ਜੇ ਵੱਡੀਆਂ ਛੱਤਾਂ ਤੁਹਾਡਾ ਇੱਕ ਸਟੇਬਲ ਹੋਈ ਹੈ ਸ਼ੌਕ, ਜਿਸ ਤਰ੍ਹਾਂ ਤੁਸੀਂ ਆਪਣੀ ਇੱਕ ਛੱਤ ਬਣਾ ਲਈ ਹੈ, ਅਤੇ ਤੁਸੀਂ ਵੱਡੇ ਬੰਦਿਆਂ ਨਾਲ ਵੀ ਖੇਡ ਸਕਦੇ ਹੋ ਮੇਰੇ ਖਿਆਲ ਨਾਲ, ਕਿ ਤੁਸੀਂ ਜਿੰਨਾ ਕੋਈ ਤੁਹਾਡਾ ਕੈਲੀਬਰ ਹੈ ਜਾਂ ਸ਼ੌਕ ਜਨੂਨ ਹੈ। ਉਮੇਰ ਭਾਈ ਸਾਨੂੰ ਨਾ ਇਸ ਜਗ੍ਹਾ 'ਤੇ ਆਉਂਦਿਆਂ ਨਾ ਮੈਨੂੰ ਕੰਮ ਅਜ਼ ਕੰਮ ਮਿਹਨਤ ਕਰਦਿਆਂ ਨਾ 20 ਸਾਲ ਲੱਗੇ ਨੇ ਇਹ ਛੱਤ ਬਣਾਈ ਹੋ ਹੁਣ ਆ ਕੇ। ਠੀਕ ਹੈ, ਮੈਨੂੰ ਨਾ ਇੱਥੇ ਨਾ 4th ਮਹੀਨਾ ਸਟਾਰਟ ਹੋਇਆ ਅਤੇ ਕੋਸ਼ਿਸ਼ ਇਹੀ ਹੈ ਕਿ ਯਾਰ ਜਿਹੜਾ ਸ਼ੌਕ ਮੈਂ ਪਿੱਛੇ ਮਤਲਬ ਆਪਣੀ ਮਿਹਨਤ ਨਾਲ ਮਜ਼ਦੂਰੀ ਵੀ ਕੀਤੀ ਹੈ ਅਤੇ ਮਜ਼ਦੂਰੀ ਕਰਕੇ ਮੈਂ ਜਿਹੜਾ ਸਿਲਸਿਲਾ ਹੁਣ ਸੈਟਅਪ ਬਣਾਇਆ ਮਜ਼ਦੂਰੀ ਕਰਕੇ, ਮੈਨੂੰ ਨਾ ਇਹਦੇ ਤੋਂ 20 ਸਾਲ ਲੱਗੇ ਨੇ। 20 ਸਾਲ ਲੱਗ ਗਏ, 20 ਸਾਲ ਨਾ ਮੈਂ ਜਿਹੜੀ ਅੱਗੇ ਮੈਂ ਕਬੂਤਰਬਾਜ਼ੀ ਕੀਤੀ ਹੈ ਮੈਂ ਆਪਣੇ ਕੋਠੇ 'ਤੇ ਕੀਤੀ ਹੈ, ਲੇਕਿਨ ਕੀਤੀ ਕਿਰਾਏ ਦੇ ਕੋਠਿਆਂ ਦੇ, ਜਿਹੜੀ ਹਕੀਕਤ ਹੈ ਪੁੱਤਰ ਮੇਰੇ ਮਕਾਨ ਉਹ ਕਿਰਾਏ ਦੇ ਹੁੰਦੇ ਹਨ, ਯਾਨੀ 2 ਸਾਲ ਉੱਥੇ 2 ਸਾਲ ਉੱਥੇ ਇਸ ਤਰ੍ਹਾਂ ਕਰਕੇ, ਲੇਕਿਨ ਅੱਲਾ ਨੇ ਉੱਥੇ ਇੱਜ਼ਤ ਦਿੱਤੀ ਹੈ ਅਤੇ ਹੁਣ ਤਾਂ ਅੱਲਾ ਦੀ ਖਾਸ ਰਹਿਮਤ ਹੈ ਕਿ ਆਪਣੀ ਛੱਤ ਹੈ ਮਾਸ਼ਾਅੱਲਾ, ਅਤੇ ਕੋਸ਼ਿਸ਼ ਹੈ ਕਿ ਇਨਸ਼ਾਅੱਲਾ ਤਾਲਾ ਕਿ ਅੱਗੇ ਨਾ ਪੂਰੀ ਅੱਲਾ ਤਾਲਾ ਆਪਣੀ ਰਹਿਮਤ ਕਰੇਗਾ ਅਤੇ ਅੱਗੇ ਆਵਾਂਗੇ ਇਨਸ਼ਾਅੱਲਾ। ਇਨਸ਼ਾਅੱਲਾ ਸਾਡੇ ਮਤਲਬ ਕਿਆ ਤੁਹਾਡੇ ਖਾਨਦਾਨ 'ਚ ਕਿਸੇ ਹੋਰ ਵੀ ਪਹਿਲੇ ਕਬੂਤਰ ਰੱਖੇ? ਹਾਂ ਬਿਲਕੁਲ, ਹੈ ਨਾ ਮੇਰਾ ਵੱਡਾ ਭਾਈ ਸੀ ਮੁਹੰਮਦ ਜ਼ਫਰ ਉਹਦਾ ਨਾਂ ਸੀ, ਇਹ ਭਤੀਜਾ ਮੇਰਾ ਸਾਹਮਣੇ ਬੈਠਾ, ਇਹਦੇ ਅੱਬੂ ਨੇ ਕਬੂਤਰ ਰੱਖੇ ਹੁੰਦੇ ਹਨ ਅਤੇ ਉਦੋਂ ਨਾ ਅਸੀਂ ਸਕੂਲ ਆਉਂਦੇ ਜਾਂਦੇ ਹਾਂ, ਲੇਕਿਨ ਘਰ ਦੇ ਵਿੱਚ ਸ਼ੌਕ ਸੀ ਸਾਨੂੰ ਨਹੀਂ, ਵੱਡੇ ਭਾਈ ਨੇ ਰੱਖੇ ਦੇ ਹਨ ਅਤੇ ਉਦੋਂ ਮਤਲਬ ਐਡੀ ਤਵੱਜੋ ਨਹੀਂ ਹੁੰਦੀ, ਲੇਕਿਨ ਜਿਸ ਤਰ੍ਹਾਂ ਭਾਈ ਦਾ ਸ਼ੌਕ ਵੇਖਿਆ ਕੋਈ ਬੰਦੇ ਆਉਣੇ ਉਹਨੇ ਬਾਜ਼ੀਆਂ ਲਾਉਣੀਆਂ ਅਤੇ ਉਹ ਹਾਂ ਮਤਲਬ ਬੰਦਿਆਂ ਨੂੰ ਉੱਥੇ ਰੋਟੀ ਛੋਟੀ ਖਵਾਉਣੀ ਅਤੇ ਉਦੋਂ ਜਾ ਕੇ ਨਾ ਸਾਨੂੰ ਕੋਈ ਦਿਲਚਸਪੀ ਪੈਦਾ ਹੋਈ ਕਿ ਯਾਰ ਇਹ ਮਾਮਲਾ ਤਾਂ ਕੋਈ ਠੀਕ ਲੱਗਦਾ, ਯਾਨੀ ਮਜ਼ੇਦਾਰ ਕੰਮ। ਹਾਂ ਮਜ਼ੇਦਾਰ ਕੰਮ ਹੈ ਸਹੀ, ਅਤੇ ਉਹਨਾਂ ਦੇ ਉੱਥੋਂ ਨਾ ਥੋੜ੍ਹੀ ਜਿਹੀ ਇਹਦੇ ਵਿੱਚ ਲਜ਼ਤ ਆਈ ਰੋਟੀ ਖਵਾਉਣ ਦੇ ਵਿੱਚ ਕਿ ਕਬੂਤਰਾਂ ਦੇ ਕਬੂਤਰਬਾਜ਼ੀ ਦੇ ਵਿੱਚ ਵੀ, ਅਤੇ ਜਿਹੜੇ ਬੰਦੇ ਆਉਂਦੇ ਹਨ ਜਦੋਂ ਵੇਖਣਾ ਕਿ ਯਾਰ ਇਤਨੇ ਬੰਦੇ ਆਏ ਨੇ ਸਾਡੇ ਘਰ ਜਾਂ ਬਾਹਰ ਰੌਣਕ ਮੇਲਾ ਲੱਗਾ, ਅਤੇ ਉਹ ਨਾ ਫਿਰ ਸਾਨੂੰ ਨਾ ਬੜਾ ਅੱਛਾ ਜਿਹਾ ਲੱਗਦਾ ਕਿ ਯਾਰ ਇਹ ਬੰਦੇ ਵੀ ਸਾਨੂੰ ਪੁੱਛਦੇ ਮੁਹੱਲੇ 'ਚ ਯਾਰ ਇਹ ਕੀ ਪਿਆਉਂਦਾ, ਅਤੇ ਇਸ ਤਰ੍ਹਾਂ ਕਰਕੇ ਤਾਂ ਸਾਨੂੰ ਨਾ ਜਿਹੜਾ ਮਤਲਬ ਸ਼ੌਕ ਜਿਹਾ ਪੈਦਾ ਹੋਏਗਾ ਯਾਰ ਇਹ ਕੰਮ ਹੋਣਾ ਚਾਹੀਦਾ। ਠੀਕ ਹੈ, ਅਤੇ ਉਹ ਫਿਰ ਵੱਡੇ ਭਾਈ ਦੇ ਨਾਲ, ਵੱਡਾ ਭਾਈ ਸਾਨੂੰ ਨਾ ਜਿਹੜਾ ਨਹੀਂ ਆਉਣ ਦਿੰਦਾ ਕਬੂਤਰਾਂ 'ਚ, ਲੇਕਿਨ ਉਹ ਗਾਇਬ ਗਾਇਕ ਸਾਡਾ ਦੋਸਤ ਸੀ, ਉਹਦੇ ਨਾਲ ਫਿਰ ਮੇਰੀ ਯਾਰੀ ਹੋ ਗਈ, ਉਹਦੇ ਨਾਲ ਫਿਰ ਕਬੂਤਰਬਾਜ਼ੀ ਦੀ ਸ਼ੁਰੂਆਤ ਹੋਈ, ਉੱਥੇ ਭਾਈ ਨਾਲ ਵੀ ਥੋੜ੍ਹਾ ਜਿਹਾ ਯਾਨੀ ਅੱਗੇ ਪਿੱਛੇ ਹੁੰਦਾ ਤਾਂ ਫਿਰ ਅਸੀਂ ਕਬੂਤਰਾਂ 'ਚ ਚਲੇ ਜਾਂਦੇ। ਹਾਂ ਅਤੇ ਭਾਈ ਨੇ ਸਾਡੇ ਨੇ ਬੜੇ ਪੁਰਾਣੇ ਰੱਖਿਆ।
15 साल पहला उन्हें मतलब रखे थे। ठीक है, हाई फ्लायर रखे थे बिल्कुल उत्थे ना सारी तहसील दे विच उदों तक ना ही नहीं है, जो तक अही इधर सियालकोट आए उदों तक अही फट्टी वाले कबूतरां नूं उत्थे अच्छा नहीं समझदे। साढ़े शहर के कबूतरों ना जो फटी नीवी वाले ने उन्होंने अभी फटी वाले आने, जे उत्ते जाते हैं आसमानी कबूतर भी आसमान जाने वाले ये उधर की बोली तो उन्हें तकरीबन सारे लोग ही आसमानी पसंद करते हैं। लेकिन हूँ जिस तरह शौक फटिया तो उधर रूज तो आ गया साढ़े उस इलाके से बल्कि उस महल चू शहर तो छोड़ो सारे उस महल च भी हूँ इस जेड़ दिन बाजिया सारे फटिया वाली उड़ी हैं कबूतर आसमानी उत्तर खत्म हो गए। कबूतर मैं देखा कि अपने ने घर दी ब्रीड बनाई दी है उन्हां दा ही शौक कर दे क्या कोई मखसूस है या कोई भी परिंदा तुम अच्छा लगता है या तुहाडे को उड़दा है या परफॉर्मेंस दिंदा है तुसीं उन्हूं अगों ब्रीडिंग च पा के उहदे बच्चे डाकदे हो? मैं भाई जिहड़ा मेरा कबूतर बाजी दे विच उड़दा है ना जिहड़े कबूतर ने मैनूं परवाज दित्ती है पिछले टाइम दी मैं उस कबूतर नूं अगे लिआंदा मैं रंग नहीं वेख्या मैं नसल नहीं वेखी मैं ना कबूतर दी परफॉर्मेंस वेखी है जिन्हें कोई परवाज दित्ती है 10-12 घंटे दी साडा ते कपां दे विच उन्हां ने मोहरां शोरां लवाइयां ने वह कबूतर जिहड़ा मेरा एक कप उड़दा ही जिहड़ा कोई जिहड़ा सब तों अच्छा उड़दा ही वह मैं बाउंड कर लैंदा हां। ठीक है, वह सही कप दे विच जिहड़ी कोई पट्ठी उड़दी ही चंगी वह मैं बाउंड कर लैंदा हां। इस तरह वह परवाज के हिसाब नाल मैं जनाब एक कबूतर बनवाए ने जिहड़ा कोई अच्छा मादी उड़दी ही जिहड़ा कोई अच्छा कबूतर उड़दा है उन्हां नूं मैं पैचअप कीता ते अल्लाह दी रहमत मेरे जोड़े मैनूं उन्हां बड़े पसंद ने। कि मैं देखिया तुसीं रंग नूं अहमियत नहीं सो दिंदे तुहाड़े मैं कप भी देखे सन बाल्टियां भी देखियां सन कि जिहड़ा कबूतर परफॉर्मेंस अच्छी दिंदा तुसी उन्हूं संभालदे सो। बिल्कुल जी, ते ए भी मैं देखिया कि तुसी कबूतरां नूं नुस्खा घट मार के तो उन्हां दी अपनी बदनी ताकत ते ज़्यादा डांदे हो। बिल्कुल जी, मैं मेरी अपनी एक सोच है कि कबूतर जिहड़ा ना नुस्खे ते इलावा उड़ना चाहिए कबूतर नूं ऐ परेशान जिस तरह लोग करदे ने कबूतर मेरी सोच के मुताबिक 5-7 दिन कबूतर मेरे ख्याल है नहीं नुस्खे तो उड़ता कबूतर की अपनी कोई परवाज अच्छी है 8-10 घंटे की तो फिर तुम जो मतलब है कि उन्होंने खुराक से तैयार करके तो कबूतर उड़ा सकते हैं मेरी अपनी सोच है। मैं थोड़े देखा शौक भी थोड़ा देखे माशाल्लाह तुम परवाजा भी थोड़िया देखिया ने मैं तुम जो बदनी ताकत ज़्यादा डिपेंड करते हो कबूतर अपनी ताकत न उड़ के आए। हाँ जी, मेरी एक सोच है कि कबूतर का जो अपना जिसम है ना यह पूरा होना चाहिए इनू जो तुम बादाम खुवाने ने या ये होर मामलात कर रहे मुरब्बे भी खुवाते हो तुम मैं भी देखे मुरब्बे भी खुवाते होंगे और खमीरा वगैरह या जो होंगे ने मजूना वगैरह ये खुराक ऐड कर लें ताकत दीज़ा अहियाँ जिड़े कबूतर तू जाके हाँ एक दिन ताकत देनी है। मैं ना कबूतरों पिछे अपने उस्तादों के मुताबिक कबूतरों ना कोई 20-22 दिन पहले जी चीज़ा मतलब थोड़ी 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 खुराक ऐड करके मैं उन्होंने पाना शुरू कर दिया। ठीक है, यानी कि तुम काफ़ी मेहनत पहले ही शुरू कर लेंगे हो जिते साढ़े वगैरह के शौकीन ने जाके कप के नेड़े शुरू कर दिए 15-20 दिन महीना पहले शुरू कर देंगे दे। हाँ जी, अही ना कोई 20-25 दिन महीना पहले उन्होंने थोड़ी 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 खुराक के मतलब उन्होंने ला लें इस तरह के कबूतर जदों चीज़ पैंती है तो कबूतर जो अं बाजी उड़ाना होंगे तो कबूतर उन्होंने चीज़ों ने कबूतर ने पूरा असर किया होंगे। हूँ एक चीज़ मतलब हम मुरब्बा ही है हूँ की करने अं उस्ताद हजरात इंज करते हैं जनाब साहब लो जी अज कबूतर दौर मार के आया जी फटाफट जी बदम उन्हें मुरब्बा पीना उन्हें कुटना फुटना तो सवेरे गोलियां दे देनिया ने मुरब्बा पीऊ के दे देने। हाँ जी, अच्छा तो वह हूँ जनाब साहब सवेरे उन्हें गोली दे देनी उन्हें किवें असर करना मैर भाई। ठीक है, उनको पहला तो लगा होएगा उन्होंने ताकत मिलती जाएगी तो फिर हाँ उन्हें फायदा होना हम एक दिन के किमें तैयार कर लेंगे उन्होंने मुरब्बा भी देता है चांदी वर्ग भी देते हैं कोई होर भी शायद देती है बड़े उन्होंने मामला देते हैं वो बेचारे ने पिछे वेख्या ही कुछ नहीं मेरी गल फिर गल उ आ गई ना कि मरे भाबे के मूँह घ्यो चोपड़न वाली गल आ कि जो मरद आता तो फिर बह के सराने सोचते हैं पानी नहीं टोरन दिया करिए बिल्कुल ठीक हो गया यानी कि उन्होंने पहला तो आदि करना पैंता है पहले उन्होंने आदि करना पैंता है नाल उन्होंने खुराक के नाल तुम तोरी जाओ थोड़ी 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 कोई भी चीज़ दोगे और कबूतर ने अपना जिसम बनाए जाना है बदन बनाई जाना है वो मतलब वो परछा ठीक ताकत उसके जिसम च होनी है तो उन्हें आप ही उड़ी जाना बिल्कुल बिल्कुल बजा फरमाया उनको अपने सानू जानवर का शौक करवाओ जो मखसूस ने थोड़े जो उड़ाते भी रहे तुम तो कुछ जोड़िया भी पाए देने कुछ ऐसे दिखाओ दोस्तों दिखाइए। बिल्कुल जी, मैं ना कबूतर कमगर कबूतर मम्मी डैडी कबूतर थोड़े को जिस तरह करते हैं कि जी आप बड़े फसीन ने
ਤੁਸੀਂ ਸਾਰੇ ਮਜ਼ਦੂਰ ਕਬੂਤਰ ਰੱਖੇ ਨੇ? ਹਾਂਜੀ, ਮੈਂ ਉਹ ਕਬੂਤਰ ਰੱਖੇ ਨੇ ਜਿਹੜੇ ਮੁਸ਼ਕਤ ਕਰਕੇ ਆਪਣਾ ਹਲਾਲ ਕਰਕੇ ਦਾਣਾ ਖਾਂਦੇ ਨੇ। ਸਾਨੂੰ ਵੀ ਉਹਨਾਂ ਨੂੰ ਦਾਣਾ ਖਵਾਉਣ ਦਾ ਦੁੱਖ ਨਹੀਂ ਹੁੰਦਾ, ਦੁੱਖ ਨਹੀਂ ਹੁੰਦਾ। ਲਿਮਿਟਿਡ ਕਬੂਤਰ ਮਗਰ ਅੱਛੇ ਕਬੂਤਰ, ਅੱਛੇ ਕਬੂਤਰ। ਉਹਦੇ ਵੀ ਨਾ ਮਿਹਰਬਾਈ ਹੈ ਵੀ ਕਿ ਮੈਂ ਕੋਈ ਥੋੜ੍ਹਾ ਜਿਹਾ ਸਿਆਲਕੋਟ ਅਤੇ ਲਾਹੌਰ ਦਾ ਕ੍ਰਾਸ ਵੀ ਵਿੱਚ ਪਾਇਆ ਹੈ। ਉਹ ਲਾਹੌਰੀ ਨੇ ਜਾਂ ਉਹ ਮਤਲਬ ਕਸੂਰ ਦੇ ਕਬੂਤਰ ਨੇ, ਉਹ ਚਲੋ ਕਿਸੇ ਤਰੀਕੇ ਮੇਰੇ ਕੋਲ ਆ ਗਏ ਨੇ, ਮੈਂ ਉਹਨਾਂ ਨੂੰ ਮਤਲਬ ਮੈਨੇਜ ਕੀਤਾ ਜਾਵੇ, ਉਹਦਾ ਮੈਂ ਤੁਹਾਨੂੰ ਰੱਖ ਰਹਾ ਜੀ। ਜ਼ਰੂਰ ਕਰੋ। ਅਤੇ ਸਮੀ ਭਾਈ ਵੀ ਸਾਡੇ ਕੋਲ ਬੈਠੇ ਦੇ ਨੇ, ਦਿਖਾਓ ਜੀ ਸਮੀ ਮਹਿਰ ਸਾਹਿਬ। ਨਦੀਮ ਉਹਨਾਂ ਦਾ ਵੀ ਤਾਰਫ ਕਰਾ ਦਿਓ ਜੀ। ਉਹ ਸਾਡੇ ਦੋ ਆਪਣਾ ਨਦੀਮ ਭਾਈ ਨੇ, ਸਾਡੇ ਹਮਸਾਇਆ ਨੇ, ਇਹਨਾਂ ਵੀ ਕਬੂਤਰਾਂ ਦਾ ਸ਼ੌਕ। ਅੱਛਾ, ਇਹ ਉੱਪਰ ਜਿਹੜਾ ਕੂੜਾ ਨਾਲ ਨਾਲ ਦੇ ਤਾਰਾਂ ਦੇ ਥੱਲੇ ਜਾਂਦੇ, ਇਹਨਾਂ ਦਾ ਵੀ ਕਰਾ ਦਿਓ। ਵੱਡੇ ਭਾਈ ਦਾ ਮੇਰਾ ਬੇਟਾ ਹੈ ਜਨਾਬ, ਜਿਹੜਾ ਕਿ ਜਿਹਨਾਂ ਨੇ ਜਿਹਨਾਂ ਦੀ ਵਜ੍ਹਾ ਤੋਂ ਤੁਹਾਨੂੰ ਸ਼ੌਕ ਲੱਗਾ ਨਾ। ਮੇਰੇ ਤੋਂ ਜ਼ਿਆਦਾ ਮੇਰੇ ਕਬੂਤਰਾਂ ਨੂੰ ਇਹ ਅੱਛਾ ਸਮਝਦਾ ਹੈ, ਥੱਲੇ ਬਹਿ ਕੇ ਉਡਾਏ ਵੀ ਹੈ, ਮੇਰੇ ਨਾਲ ਗਾਇਆ ਬਗੈਰ ਸ਼ੌਕ ਦੇ ਵਿੱਚ ਮੇਰੇ ਨਾਲ ਰਹਿੰਦਾ, ਇਹਦੀ ਵਜ੍ਹਾ ਤੋਂ ਹੀ ਮੈਂ ਵੀ ਕੋਈ ਥੋੜ੍ਹਾ ਜਿਹਾ ਇਹਦੇ ਵਿੱਚ ਲੱਗਾ ਰਹਿੰਦਾ। ਭਾਅ ਜੀ ਐਸਾ ਵੀ ਹੋਇਆ ਮੈਂ ਦੇਖਿਆ ਹੈ ਕਿ ਤੁਹਾਡੇ ਯਾਰ ਸੱਜਣ ਤੁਹਾਡੇ ਕੋਲ ਜੋੜੇ ਲਾਈ ਜਾਂਦੇ ਨੇ ਅਤੇ ਜਾ ਕੇ ਮਸ਼ਹੂਰ ਕਰਦੇ ਨੇ ਜੀ ਇਹ ਮੇਰੇ ਘਰ ਦੇ ਨੇ, ਇਹਦੇ 'ਚ ਕੀ ਸਿਲਸਿਲਾ ਹੁੰਦਾ ਹੈ ਵੀ ਸਾਨੂੰ ਦੱਸੋ। ਐਸਾ ਵੀ ਇੱਕ ਤਾਂ ਤੁਹਾਡਾ ਮਖਸੂਸ ਦੋਸਤ ਹੈ ਵੀ ਮੈਨੂੰ ਪਤਾ ਉਹਦਾ, ਕਿਉਂ ਇਸ ਤਰ੍ਹਾਂ ਕਰਦੇ ਨੇ ਤੁਹਾਡਾ? ਯਾਨੀ ਕਿ ਪਿਆਰ ਮੁਹੱਬਤ ਐਸਾ ਕਿ ਤੁਸੀਂ ਆਪਣੇ ਅੱਛੇ ਪਰਫਾਰਮਰ ਜਿਹੜੇ ਜੋੜੇ ਹੁੰਦੇ ਨੇ ਤੁਸੀਂ ਚੁੱਕ ਕੇ ਦੇ ਦਿੰਦੇ ਹੋ? ਮੈਰ ਭਾਈ ਹੈ, ਪਿਆਰ ਬੰਦੇ ਨਾਲ ਪਿਆਰ ਹੋ ਜਾਂਦਾ, ਕਬੂਤਰ ਦੀ ਅਹਿਮੀਅਤ ਨਹੀਂ ਹੁੰਦੀ ਮੇਰੇ ਨਜ਼ਦੀਕ। ਇਨਸਾਨ ਨਾਲ ਪਿਆਰ ਹੋ ਗਿਆ, ਕੋਈ ਦੋਸਤ ਸਾਡੇ ਕੋਲ ਬਹਿ ਗਿਆ ਅਤੇ ਉਹਦੇ ਨਾਲੋਂ ਹੁਣ ਕਬੂਤਰ ਅੱਛਾ ਨਹੀਂ ਹੁੰਦਾ। ਮਗਰ ਇਹ ਵੀ ਇਹ ਕਿ ਫਿਰ ਉਹ ਬੰਦਾ ਹੈ ਕਿ ਉਹਨੂੰ ਕਹਿੰਦਾ ਕਿ ਉਸਤਾਦ ਨਦੀਮ ਮੁਲਤਾਨੀ ਦੇ ਕਬੂਤਰ ਨੇ ਜਾਂ ਉਹਨਾਂ ਦੇ ਘਰ ਦੇ ਕਬੂਤਰ ਨੇ? ਉਹ ਤਾਂ ਮੈਰ ਭਾਈ ਉਹਦਾ ਫੇਲ ਹੁਣ ਅਸੀਂ ਵੀ ਨਹੀਂ ਆਉਂਦੇ ਕਦੀ ਕਿ ਯਾਰ ਇਹ ਸਾਡੇ ਨੇ, ਅਸੀਂ ਵੀ ਆਉਂਦੇ ਹਾਂ ਕਿ ਯਾਰ ਜਿਹਦੇ ਕੋਲ ਲੈਣੇ ਅਸੀਂ ਨਾ, ਕੋਸ਼ਿਸ਼ ਹੁੰਦੀ ਹਾਲਾਂਕਿ ਸ਼ਾਇਦ ਕਬੂਤਰ ਮੇਰੇ ਹੀ ਹੋਣ, ਲੇਕਿਨ ਜਦੋਂ ਉਹ ਬੰਦੇ ਮੈਨੂੰ ਵੀ ਖਾਂਦੇ ਨੇ ਮੇਰੀ ਛੱਤ ਤੋਂ ਉੱਡਦੇ ਨੇ, ਮੈਂ ਨਹੀਂ ਕਦੀ ਆਖਿਆ ਕਿ ਮੇਰੇ ਦੇ, ਮੈਂ ਉਹਨਾਂ ਦਾ ਹੀ ਨਾਂ ਲੈਂਦਾ ਜਿਹਨਾਂ ਕੋਲ ਉਹ ਆਏ ਹੁੰਦੇ ਨੇ। ਇਹ ਹਾਲਾ ਦਰਜ ਜੈਸਾ ਕਿ ਇੱਕ ਵਾਰੀ ਤੁਹਾਡੇ ਕੋਲ ਬੱਚਾ ਗਿਆ ਸੀ ਮੇਰੇ ਕੋਲ, ਤੁਹਾਨੂੰ ਯਾਦ ਹੋਏਗਾ ਕਿ ਉਹਦੇ ਕਾਪੀ ਤੇ ਵੀ ਨਦੀਮ ਵਾਲਾ ਹੀ ਲਿਖਿਆ ਜਾਂਦਾ ਸੀ। ਬਿਲਕੁਲ ਤੁਸੀਂ ਜੀ ਲਿਖਿਆ ਸੀ ਕਾਲੇ ਮੂਲ ਨਦੀਮ ਵਾਲਾ, ਕਾਲੇ ਮੂਲ ਨਦੀਮ ਵਾਲਾ ਲਿਖਿਆ ਜਾਂਦਾ ਸੀ ਐਂਡ ਤੱਕ ਜਦੋਂ ਘਟਿਆ ਨਹੀਂ ਉਹ ਤੂਫਾਨਾਂ ਦੇ ਵਿੱਚ, ਉਹ ਇਹੀ ਲਿਖਿਆ ਜਾਂਦਾ। ਬਾਕੀ ਇਹ ਵੀ ਮਾਮਲਾ ਮੈਂ ਬਹੁਤ ਅਰਸੇ ਬਾਅਦ, ਮੇਰੇ ਖਿਆਲ ਹੈ ਕਿ ਮੈਂ ਆਪਣੇ ਜ਼ਿੰਦਗੀ ਦੇ ਵਿੱਚ ਜਿਹੜੇ 16-17 ਜ਼ਿੰਦਗੀ ਸਿਆਲਕੋਟ ਵਿੱਚ ਗੁਜ਼ਾਰੀ ਹੈ, ਇਹ ਮਾਮਲਾ ਵੀ ਇਮਾਨਦਾਰੀ ਵਾਲਾ ਮੈਂ ਤੁਹਾਡੇ ਕੋਲ ਵੇਖਿਆ ਜੀ ਕਿ ਯਾਰ ਮੇਰਾ ਕਿ ਉੱਥੇ ਕਬੂਤਰ ਗਿਆ ਤਾਂ ਤੁਸੀਂ ਇਮਾਨਦਾਰੀ ਨਾਲ ਉੱਥੇ ਲਿਖਿਆ ਕਿ ਯਾਰ ਨਦੀਮ ਸਾਹਿਬ ਵਾਲਾ ਸ਼ਾਇਦ ਸਾਨੂੰ ਯਾਦ ਹੈ ਹੀ ਕਿ ਨਹੀਂ ਹੈ। ਤੁਹਾਡਾ ਜਿਹੜਾ ਮੇਰੇ ਕੋਲ ਜਾਏਗਾ ਉਹ ਮਾਨ ਹੈ ਅਤੇ ਉਹ ਤੁਹਾਡੇ ਨਾਂ ਨਾਲ ਹੀ ਚੱਲਣੀ ਭਾਵੇਂ ਕਿਸੇ ਦੀ ਵੀ ਹੈ। ਦਿਖਾਓ, ਸ਼ੋਅ ਕਰਾਓ ਜੀ ਦੋਸਤਾਂ ਨੂੰ। ਦਿਖਾਓ ਜੀ, ਜਨਾਬ ਸਾਡਾ ਨਾ ਇਹਦਾ ਨਾਂ ਅੱਖ ਵਗੈਰਾ ਦਾ ਹੈ। ਜਨਾਬ ਸਾਡਾ ਨਾ ਕਬੂਤਰ, ਇਹਦਾ ਨਾਂ ਹਾਂ ਫਕੀਰ ਗੁੱਲ ਰੱਖਿਆ ਪਿਆਰ ਨਾਲ, ਅਸੀਂ ਫਕੀਰ ਗੁੱਲ ਦੇ ਵਜ੍ਹਾ ਤੋਂ ਇਹ ਬੜਾ ਮਸ਼ਹੂਰ ਹੈ ਇੱਥੇ। ਫਰਕ ਖੋਲ ਕੇ ਦਿਖਾਓ ਦੋਸਤਾਂ ਨੂੰ। ਅੱਛਾ, ਨਸਲ ਫਕੀਰ ਕੋਲ ਜਾਂ ਤੁਸੀਂ ਨਾਂ ਰੱਖਿਆ ਇਹਦਾ? ਅਸੀਂ ਇਹਦਾ ਪਿਆਰ ਨਾਲ ਨਾਂ ਰੱਖਿਆ, ਗਾਇਬ ਗਾਇਆ ਸੀ ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਜ ਤੁਸੀਂ ਮਾਸ਼ਾਅੱਲਾ ਸਾਡਾ ਇੰਟਰਵਿਊ ਪੇ ਲੈਂਦੇ ਹੋ, ਅਸੀਂ ਵੀ ਲੋਕਾਂ ਦਾ ਵੇਖਦੇ ਹਾਂ ਅਤੇ ਉੱਥੇ ਜਿਸ ਤਰ੍ਹਾਂ ਮਤਲਬ ਇਸ ਕਲਰ ਦੇ ਵਿੱਚ ਕਬੂਤਰ ਆਉਂਦੇ ਹਨ ਫਕੀਰ ਕੋਲ, ਉਹਦਾ ਨਾਂ ਲੈਂਦੇ ਹਨ ਅਤੇ ਅਸਾਂ ਇਹਦਾ ਪਿਆਰ ਨਾਲ ਫਕੀਰ ਕੋਲ ਨਾਂ ਰੱਖਿਆ। ਮੈਰ ਭਾਈ ਹੈ ਵੀ ਮੇਰੇ ਘਰ ਦਾ ਮਤਲਬ ਇਸ ਟਾਈਮ ਵੱਡਾ ਪੱਠਾ ਹੈ ਅਤੇ ਮੇਰੇ ਕੋਲ ਉੱਡਿਆ ਦਾ ਵੇ ਜੀ, ਮੈਂ ਇਹਦੀ ਪਰਵਾਜ਼ ਦੇਖੀ ਦੀ ਤੁਹਾਡੀ, ਇਹ ਪਿੱਛੇ ਸਮੇਂ ਵੀ ਖਲੋਤਾ ਜਨਾਬ, ਇਹਨੇ ਵੀ ਇਹਦੀ ਪਰਵਾਜ਼ ਵੇਖੀ ਦੀ ਹੈ ਅਤੇ ਇਸ ਬੰਦੇ ਨੇ ਇਹਨੂੰ ਪਿਆਰ ਨਾਲ ਜਨਾਬ ਇਹਦੀਆਂ ਚੁੰਮੀਆਂ ਵੀ ਲਈਆਂ ਹਨ ਜਦੋਂ ਇਹ ਦੂਸਰੇ ਦਿਨ ਸ਼ਾਮ ਨੂੰ ਲੱਥਾ ਹੈ ਰਾਤ ਰਹਿ ਕੇ ਕਬੂਤਰਾਂ ਦਾ। ਹਾਂ ਬਿਲਕੁਲ, ਇਹ ਬੱਚੇ ਨੇ ਜਨਾਬ ਸਾਹਿਬ। ਸਰ ਜੀ ਇਹ ਕੀ ਚੀਜ਼ ਹੈ? ਇਹ ਜਨਾਬ ਇਹ ਵੀ ਮੇਰੇ ਘਰ ਦਾ ਪੱਠਾ ਹੈ, ਇਹਦਾ ਪਿਓ ਬਟੇਰਾ ਸੀ, ਮਾਂ ਇਹਦੇ ਨਾਲ ਮੈਰ ਭਾਈ ਮੈਂ ਲਾਈ ਦੀ ਸੀ ਲਾਹੌਰਨ। ਹੋਰ ਕਰੋ ਜੀ ਦੋਸਤਾਂ, ਮਜ਼ਾ ਆਇਆ।
जी उस्ताद जी, तुसी की दस दे सो? मैं भी आना, यह भी मेरे घर का पट्ठा है कि ये ना यदा प्यो ही सियालकोट बटेरा कबूतर ही ना। दो पट्ठे हुण मेरे बाजियां दे विच उड्डे ने, एक दा नाम है बड़ा अली आला है ते एक छोटा अली आला है। ठीक है, इहदा नाम रखिआ तुसीं अली आला? हाँ, अली आला। ठीक है, इहदा दी मतलब इहदा प्यो ही ना जिहड़ा उह बच्चे कढ़दा हुंदा सी बड़े मतलब गुलो टुट्टा है। ठीक है, तो ए मेरे को पांच छे ने, तो इना मतलब वड्डी वाली, वड्डी वाली वाला ए वे जे जेड़ा तुम्हारी पसंदीदा दुम है? हां जी, मेरा पसंद एक पन्नी आंदे हो एक इनु अही आंदे हां जनाब, साडे इलाके ते ना अही हुन ना मतलब उधर आने इनु बत्ती पुछल, यानी एक पत्तल दे विच हुंदा ना इनु बत्ती पुछल आख्या जांदा, ते इस पुछल दे विच ना कबूतर बेकार नहीं होया। सही, इत्थे करके उस्ताद नदीम होरी विच नाल आ। ਇਹ ਹੁਣ ਵਿਸਾਖ ਦੇ ਵਿੱਚ ਨਾ 6-6 ਵਜੇ ਬਾਜ਼ੀਆਂ ਦੇ ਵਿੱਚ ਮੋਹਰਾਂ ਲਵਾ ਕੇ ਬੈਠਾ, ਇਹਨੂੰ ਰੰਗ ਵੀ ਲੱਗਾ ਹੋਣਾ। ਬੜੇ ਬਾਡੀ ਬਿਲਡਰ ਟਾਈਪ ਕਬੂਤਰ ਨੇ ਜੀ। ਠੀਕ ਹੈ ਜੀ, ਬਹੁਤ ਵੱਡੇ ਸਟਰਕਚਰ ਦੇ ਕਬੂਤਰ ਨੇ, ਪੰਜੇ ਦੇਖੋ ਫੁੱਲ ਜਾਮ ਨੇ। ਇਹ ਉਸਤਾਦ ਉਹਨਾਂ ਦੀ ਪਸੰਦ ਦੇ ਪੰਜੇ ਨੇ ਜਾਮ ਨੇ। ਹਾਂਜੀ, ਲਓ ਜੀ ਸਮਝ ਗਏ। ਉਹ ਸ਼ੋਕਰਾ ਉਸਤਾਦ ਮੁਗਲ ਉਸਤਾਦ ਜੀ ਆ ਕੇ ਘਮੱਗਰ ਕਬੂਤਰ ਨੇ, ਅਤੇ ਇਹਨਾਂ ਦਾ ਮਾਂ ਪਿਓ ਮੇਰੇ ਕੋਲ ਹੈ। ਇਹ ਨਾ ਮੇਰੇ ਕੋਲ ਤੀਸਰੀ ਥਾਈਂ ਪੱਠਾ ਵੇ, ਤੀਸਰੀ ਜਗ੍ਹਾ 'ਤੇ ਆਇਆ ਵੇ। ਇਹਦੇ ਤੋਂ ਪਹਿਲੇ ਵੀ ਦੋ ਭੈਣ ਭਰਾ ਆਏ ਨੇ, ਉਹ ਵੀ ਖੁੱਡੇ ਜੀ। ਇਹਦਾ ਬੱਚਾ ਹੁਣ ਨਾ ਅਬਦੁਲ ਰਹਿਮਾਨ ਕੱਪ ਦੇ ਵਿੱਚ ਉਹਨੇ ਸੁਪਰ ਪ੍ਰਵਾਜ਼ ਵੀ ਲਈ ਹੈ, ਅਤੇ ਵਿਨਰ ਦੀ ਪ੍ਰਵਾਜ਼ ਵੀ ਇਹਨੇ ਲਈ ਹੈ। ਕਬੂਤਰ ਵਿਨਰ ਯਾਨੀ ਐਂਡ ਦੇ ਵਿੱਚ ਬੱਚਾ ਸੁਪਰ ਪ੍ਰਵਾਜ਼ ਵੀ ਇਹਨੇ ਲਈ, ਅਤੇ ਬੱਚੇ ਦਾ ਇਨਾਮ ਵੀ ਲਿਆ ਇਹਨੇ ਬੱਚੇ ਇਹਦੇ ਬੱਚੇ ਨੇ। ਸ਼ਨਾਖਤ ਤੁਸੀਂ ਕਰਾਈ ਸੀ? ਕਈ ਐਸੇ ਸੀਨੀਅਰ ਖਿਲਾੜੀ ਨੇ ਉਹ ਸਾਨੂੰ ਕਹਿ ਛੱਡ ਦਿੰਦੇ ਨੇ ਤੁਹਾਨੂੰ ਕੀ ਪਤਾ ਕਬੂਤਰ ਦਾ, ਤੁਹਾਡੀ ਹਜੇ ਕਿਹੜੀ ਇੰਨੀ ਉਮਰ ਹੈ, ਅਕਲ ਕਿਸੇ ਦੇ ਪਿਓ ਦੀ ਨਹੀਂ ਹੁੰਦੀ ਭਾਵੇਂ ਨਾ। ਲੈ ਜੀ ਇਹ ਸ਼ਾਨੀ ਜੀ, ਮਾਸ਼ਾ ਅੱਲਾ ਬਹੁਤ ਖੂਬਸੂਰਤ ਪਰਿੰਦਾ ਹੈ। ਉਹ ਭਰਾ ਦਿਖਾਉਣੇ ਨੇ, ਵੇਖੋ ਲੋਕਾਂ ਨੇ ਇਹ ਵੀ ਦੱਸਣਾ ਹੈ ਕਿ ਉਹ ਭਰਾ ਦੋਵੇਂ ਦਿਖਾਉਣੇ ਨੇ। ਉਹ ਕਮੱਗਰ ਅਤੇ ਇਹਦਾ ਕਰਾਸ, ਇੱਕ ਪਰਲੇ ਪਾਸੇ ਇੱਕ ਪਰਲੇ ਪਾਸੇ ਪਰ ਝਾੜੇ ਦੇ ਨੇ, ਕੁਛ ਪੁਰਾਣੇ ਨੇ ਪਰ ਮਗਰ ਬਹੁਤ ਖੂਬਸੂਰਤ ਬਣਾਵਟ 'ਚ ਨੇ। ਸਭ ਤੋਂ ਵੱਧ ਮੈਨੂੰ ਇਹਦਾ ਬਾਡੀ ਸਟਰਕਚਰ, ਹੱਡੀ ਜੋੜ ਬਹੁਤ ਪਸੰਦ ਆਇਆ ਪਰਿੰਦੇ ਦਾ। ਬਿਲਕੁਲ ਬੰਦ, ਉਂਗਲੀ ਵੀ ਇੱਕ ਪੂਰੀ ਨਹੀਂ ਖਲੋਂਦੀ ਵਿੱਚ। ਠੀਕ ਹੈ ਜੀ, ਬਹੁਤ ਹੀ ਅੱਛਾ ਪਰਿੰਦਾ ਮਾਸ਼ਾ ਅੱਲਾਹ। ਮੈਂ ਭਾਈ ਇਸ ਕਬੂਤਰੀ ਦੇ ਬਾਰੇ ਖਸੂਸੀ ਦੱਸਣਾ, ਇਹਦੇ 'ਚ ਮੈਂ ਸਾਰੀ ਨਸਲ ਬਣਾਈ, ਇਹਨੂੰ ਕਮਗਰਾ 'ਚ ਵੀ ਕਰਾਸ ਕੀਤਾ, ਇਹਨੂੰ ਹੁਣ ਛਾਤਾਂ ਨੇ ਕੀਤਾ, ਛਾਤਰੇ ਦੀ ਜੈਨੂਅਨ ਪਿਆ ਆਉਂਦੇ ਨੇ, ਜੈਨੂਅਨ ਹੀ ਆਉਣੇ ਨੇ। ਦੇਖੋ ਨਾ, ਅੱਗੇ ਮੈਂ ਤੁਹਾਨੂੰ ਦੱਸਦਾ ਹੁੰਦਾ, ਦੋਸਤਾਂ ਵੀ ਦੱਸੀਦਾ ਕਿ ਜਿਹੜੇ ਪਿਓਰ ਛੱਤ ਵਾਲੇ ਨੇ ਨਾ, ਉਹਨਾਂ ਦੇ ਪੱਲੇ ਵੀ ਚਿੱਟੇ ਹੁੰਦੇ ਨੇ, ਦੁੰਮ ਵੀ ਚਿੱਟੀ ਹੁੰਦੀ। ਦੇਖੋ ਪੱਲੇ ਚਿੱਟੇ ਨੇ, ਇੱਕ ਪੱਤਰ ਆ ਗਿਆ ਕਾਲਾ, ਅੱਗੋਂ ਕਿਲੇ ਪਾਓਗੇ ਤਾਂ ਇਹ ਵੀ ਮੁੱਕ ਜਾਏਗਾ, ਦੁੰਮ ਬਿਲਕੁਲ ਚਿੱਟੀ ਹੈ। ਠੀਕ ਹੈ, ਇਹ ਪਿਓਰ ਛੱਤ ਵਾਲੀ ਮਾਦੀ ਬਣ ਗਈ ਤੁਹਾਡੀ। ਹਾਂਜੀ, ਤੁਹਾਨੂੰ ਮੈਂ ਕਿਹਾ ਸੀ, ਦੋਸਤਾਂ ਨੂੰ ਦੱਸਦੇ ਹਾਂ, ਜਿੰਦਾ ਸਿਰ ਦਾ ਕਲਰ ਹੁੰਦਾ, ਅੱਖ ਦਾ ਵੀ ਉਹੀ ਸ਼ੇਡ ਹੁੰਦਾ। ਬਿਲਕੁਲ ਠੀਕ, ਜਦੋਂ ਤੁਹਾਨੂੰ ਮੈਂ ਇਹ ਦੱਸੀ ਸੀ ਉਦੋਂ ਦੀ ਇਹ ਸ਼ੇਡ ਨਹੀਂ ਸੀ? ਨਹੀਂ, ਸਿਰਫ ਇਹਦਾ ਇਹ ਸ਼ੇਡ, ਇਹ ਸ਼ੇਡ ਸੀ, ਪੂਰੀ ਪਿੱਛੋਂ ਜਿਹਦੀ ਨਹੀਂ ਸੀ ਇਹ। ਠੀਕ ਹੈ ਨਾ, ਤੇ ਵੇਖ ਲਓ ਪੂਰੀ ਮੁਕੰਮਲ ਮੁਕੰਮਲ ਬਣ ਗਈ, ਉਹ ਵੀ ਅੱਗੋਂ ਜਾ ਕੇ। ਹਾਂਜੀ, ਹਾਂ ਹੁਣ ਇਹਦੀ ਬੇਟੀ ਹੈ ਜੀ। ਲਓ ਜੀ, ਪਰਪਲ ਪੱਲਾ ਦੇਖੋ ਜੀ, ਮੇਰਾ ਪਸੰਦੀਦਾ ਇਹ ਪਰ ਦੀ ਸ਼ੇਪ, ਅੱਗੇ ਵੀ ਤੁਹਾਨੂੰ ਦੱਸੀ ਕਿ ਇਹ ਜਿਹੜੀ ਸ਼ੇਪ ਹੈ ਨਾ, ਇਹ ਮੇਰੀ ਪਸੰਦੀਦਾ, ਜਿਹੜੇ ਮੁਨਸਬ ਨੂੰ ਸਕਾਈ ਰੱਖਦੀ ਹੈ, ਬਾਰ ਬਾਰ ਆਣ ਜਾਣ। ਇਸ ਤਰ੍ਹਾਂ ਸੀ ਉਹਦੀ ਇਹਦੀ ਕੰਡੀਸ਼ਨ, ਬਹੁਤ ਹੀ ਲਾਜਵਾਬ ਮਾਦੀ ਹੈ ਜੀ।
ਜਿਹਨੂੰ ਕਹਿੰਦੇ ਨੇ ਬਰੀਡ ਮੇਕਰ। ਅੱਖ ਦਾ ਕਲੋਜ਼ ਅਪ ਦਿਖਾਓ ਜੀ ਦੋਸਤਾਂ ਨੂੰ। ਇਹ ਵੀ ਮੈਰ ਭਾਈ ਮੈਂ ਉਡਾਈ ਹੈ, ਇਹ ਵੀ ਉਡਾ ਕੇ ਜੋੜੇ ਭਾਈ। ਇਹਦਾ ਮੇਰੇ ਖਿਆਲ ਸਾਹ ਜੀ ਕਾਫ਼ੀ ਤੱਕ ਅੱਛਾ ਰਿਜ਼ਲਟ ਆਣ ਡਿਆ, ਤੁਸੀਂ ਮੈਨੂੰ ਦੋ ਤਿੰਨ ਜਗ੍ਹਾ 'ਤੇ ਫੇਰਿਆ। ਮੈਂ ਇਹਨੂੰ ਨਾ ਜਨਾਬ ਕਮਕਰਾਂ ਦੇ ਵਿੱਚੋਂ ਕਢਾਇਆ, ਕਬੱਗਰ ਦੇ ਵਿੱਚ ਨਾਲ ਮੈਂ ਮੋਤੀਆਂ ਵਾਲੇ ਨਾਲ ਪਾਇਆ, ਹੁਣ ਆ ਕੇ ਮੈਂ ਇਹਨੂੰ ਅਸਲ ਜੈਨੂਅਨ ਛੱਤ ਵਾਲੇ ਨਾਲ ਪਾਇਆ। ਛੱਤ ਵਾਲੇ ਨਾਲ ਹੀ ਪਾਇਆ, ਉਹਦੇ ਨਾਲ ਵੀ ਬਹੁਤ ਅੱਛਾ ਇਹਦੇ ਬੱਚਿਆਂ ਦਾ ਰਿਜ਼ਲਟ ਪਿਆ ਹੁੰਦਾ। ਇਹ ਜਦੋਂ ਮਾਦੀ ਮੈਂ ਦੇਖੀ ਸੀ ਨਾ ਫਸਟ ਟਾਈਮ 'ਤੇ, ਇਸ ਤਰ੍ਹਾਂ ਦੀ ਸੀ ਇਹ ਵੱਡੀ ਮਾਦੀ ਜਦੋਂ ਦੇਖੀ ਸੀ ਨਾ ਇਹ ਚੀਜ਼, ਤੋ ਉਦੋਂ ਉਸਤਾਦ ਹੋਰੀ ਐਡਾ ਤੱਕ ਗੌਰ ਨਹੀਂ ਸਨ ਕਰਦੇ ਉਸ ਮਾਦੀ ਤੇ, ਗੌਰ ਕਰਦੇ। ਬਹੁਤ ਲਾਜਵਾਬ ਪੱਲਾ ਮਾਸ਼ਾਅੱਲਾ। ਉਸਤਾਦ ਦਾ ਪੁਰਾਣਾ ਕਮੱਗਰ, ਪਹਿਲਾ ਕਬੂਤਰ ਸਾਰਿਆਂ ਸਾਰਿਆਂ ਤੋਂ ਪਹਿਲਾ ਕਮੱਗਰ ਹੈ ਉਸਤਾਦ ਦਾ, ਪਹਿਲਾ ਕਬੂਤਰ ਸਾਰਿਆਂ ਕਮੱਗਰ। ਆਖਿਆ ਸੀ ਮੈਂ ਸੁਮੀ ਨੂੰ, ਆਉਂਦਾ ਗਰਮੀ ਬਹਿ ਜਾਣਗੇ, ਮੈਂ ਇਹਨਾਂ ਕੋਲ ਨਹੀਂ ਪੈਣਾ ਪਾਉਣਾ। ਬਹੁਤ ਲਾਜਵਾਬ ਬਾਡੀ ਸਟਰਕਚਰ ਵੀ, ਬਹੁਤ ਹਾਰਡ, ਬਹੁਤ ਹਾਰਡ ਬਾਡੀ ਸਟਰਕਚਰ ਹੈ। ਪੰਜੇ ਦੇਖੋ ਮੈਰ ਭਾਈ, ਅਸਲ 'ਚ ਲਾਇਆ ਹੁਣ ਇਹਦੀ ਮੱਝ ਵੀ ਹੈ, ਪੱਠੀ ਵੀ ਹੈ, ਸ਼ੌਕ ਕਰਾਈਏ ਤਾਂ ਜੋੜੇ ਦਾ ਹੀ ਪੂਰੇ। ਜੀ ਜੀ ਕਰਾਓ ਸਮੀ, ਮਾਸ਼ਾਅੱਲਾ ਬਹੁਤ ਲਾਜਵਾਬ। ਨਹੀਂ ਇਹ ਪੱਠੀ ਹੈ ਜੀ, ਹਾਂਜੀ ਅੰਦਰ ਥੱਲੇ ਖਾਣੇ ਦੇਖੀ ਸਾਨੂੰ, ਉੱਤੇ ਥੱਲੇ ਖਾਣੇ 'ਚ ਬੱਚੇ ਕੱਢੇ ਨੇ, ਇਸ ਪਾਸੇ ਡੋਲੀ ਉਹਦੇ 'ਚੋਂ ਨਹੀਂ। ਇਹ ਨਰਮ ਅੱਜ ਇਕੱਠਾ ਦੇ ਹੱਥ ਕਿੱਡਾ ਮਜ਼ਬੂਤ ਕਬੂਤਰ ਹੈ ਭੈਣ ਦਾ, ਹੱਥ ਨਹੀਂ ਖਲੋਂਦਾ। ਮਹਿਰ ਭਾਈ ਦਾ ਨਾ ਮੇਰੇ ਖਿਆਲ ਹੈ ਪੰਜਵੀਂ ਥਾਈ ਪੱਠੀ ਸੀ, ਮਾਰਿਓ ਕਿਆ ਨੱਕ ਨੂੰ ਕੀ ਹੋਇਆ, ਚੋਟ ਲੱਗੀ ਸੀ। ਦੇਖੋ ਜੀ ਇਹ ਮਾਦੀ ਦੇ ਨਾਲ ਇਹ ਪੱਠੀ ਹੈ ਜੀ, ਪੱਠੀ ਹੈ ਜੀ, ਮਾਦੀ ਮੈਂ ਮਾਦੀ ਲਿਆਉਂਦੀ, ਮਾਦੀ ਜਾਂਦੇ ਨੇ, ਬੜੀ ਸ਼ਾਨਦਾਰ ਨਿਕਲੀ ਜੀ ਮਾਦੀ। ਬਹੁਤ ਖੂਬਸੂਰਤ ਪੱਲਾ ਜੀ, ਬੜੀ ਉਡੀ ਮੈਂ ਪੱਠੀ, ਇਹਦਾ ਭਰਾ ਹੀ ਮੈਂ ਜਿਹੜਾ ਕਸੂਰਬਾਦ ਵਿੱਚ ਤਿਆਰ ਹੈ, ਇਹਦੇ ਵੀ ਪਿਓ ਵਗਰਾ ਜਾਮ ਨਦੀਮ ਮੁਲਤਾਨੀ ਸਾਹਿਬ ਮੁਜ਼ੱਫਰਪੁਰ ਸਿਆਲਕੋਟ, ਬਹੁਤ ਸ਼ਾਨਦਾਰ ਪਰਿੰਦੇ ਨੇ ਮਾਸ਼ਾਅੱਲਾ।
हाथ च नहीं खिलाते पे बहुत खूबसूरत बॉडी स्ट्रक्चर समझिए अंज फड़ के खलोवो हो जरा तुसी निक्की मादी ना तो मशहूर की बीमारी चो निकले बीमार हो गए नील दुम्बा ही क्या बात है पर गुले ने बड़ा वड्डा पल्ला है बहुत वड्डा पल्ला है मेरे घर दा पट्ठा जी इहदी मां भी कोल है दा प्यो भी कोल है क्या मां कहानी है मेरे को नूं कहानी हुई है बच्चों ने परफॉर्मेंस बड़ी अच्छी दित्ती दी है इहदी मां भी उड़ी दी है शामा चंगा तक माशाल्लाह समी दे प्यारे दे विच इहने सुपर परवाज भी लई दी है समी जी तियात नाल है ऐ अपना मादियां ने काटी खुल गया है दोबारा ए बिमार हो गए बिलकुल मर्जी बचिया ने दोवे भैन मावा बिलकुल इतना खुडा चेंज किया तो फिर इन्होंने वायरस पै गया ही हूँ मैं दोबारा मतलब इन्होंने ट्रीटमेंट की अल्लाह ने इन्होंने जिंदगी दी है भरा है हूँ विसाख दिन बाजिया शाम शाम लत्थ है भी कमगर तो छत वाली करा ऐसे पट्ठी का भरा है यह भी छत वाली मादी जी वेखी वो कमगर लाया था ही बन गया ये भी बहुत खूबसूरत स्ट्रक्चर है कबूतर का समी जी जरा परताओ कबूतर फिर दोस्तों दसीए इन्हें घुमा के मुँह भरा करो पार खोलो एक जी चीज़ होंगी ना कबूतर की यह चीज़ मैं पूरा पला खोल दो यह चीज़ जी यह कबूतर का दस दी है सारा कुछ कि कबूतर किन्ने पानी से कंड जी कबूतर की उतरी दोस्तों ने इस चीज़ पर गौर करना जी फोकस करो जरा जी बंद करो भला समी जी एना फड़ो जरा इन एंज दोस्तों पता चले ए चीज़ जी ए जी वी बनती ना परिंदे की बाडी स्ट्रक्चर की ये कबूतर की जी ना अहलीयत दसती है आज हम सब बैठो उस्ताद अच्छा उस्ताद मतलब कबूतर तो लात दाद ने वेख ली तो मेहंदी रही पाई जाना हूँ अगों थोड़ा मुस्तकबिल की प्रोग्राम है अगे मेहर भाई मुस्तकबिल प्रोग्राम है कि बड़िया छत आना कोशिश करा इंशाला शहर के जिन्हें भी कप रहे उन्होंने कोशिश करा इंशाला छत वही हुई छत ना शौक भी करा इंशाला माशा ठीक है लो दोस्तों तुहानू मिलाया एक ऐसे हीरे नाल जिहड़ा गुमनाम सी ठीक है आइंदा भी मजीद असी कोशिश करांगे तुहानू इस तरह के टैलेंटेड जिहड़े उस्ताद ने जिन्हां दी गेम जिन्हां दे परिंदे
जिन्हों का दाना पानी बहुत अच्छा है, मगर वो उन्नी शोहरत की बुलंदियों नहीं अजे पहुँचे। ठीक है, असी कोशिश करने हैं तो करांगे इंशाल्लाह कि इस तरह के जो हीरे ने नुमाया हो के दुनिया के सामने आन, उन्होंने पता चले कि यह भी गेम करते हैं, एक अच्छे खिलाड़ी ने, एक अच्छे कबूतर परवर ने। सानू दसना तुसी तुहानू इह साडा प्रोग्राम किस तरह का लगा, तुहाडे कॉमेंट सानू जिहड़े मिलणगे जां लाइक एंड शेयर जिहड़े होणगे वह दसणगे कि तुहानू इह चीज़ साडी काविश अच्छी लगी है कि नहीं। ऐस असी प्रोग्राम का नाम रखना गुमनाम हीरे। उम्मीद करते हैं तुहानू बहुत पसंद आएगा साडा प्रोग्राम, तो अपनी दुआवां च याद रखियो। उस्ताद नदीम मुल्तानी साहब नू वी जी इन्हां दे अगले शौक वास्ते साडे नू बेस्ट विशिज़ ने। तो उम्मीद करते हैं कि एक अच्छा शौक दिखाएंगे सानू अगले मुस्तकबिल दे जिहड़े साल आएंगे। दुआवां याद रखियो, अल्लाह हाफिज़ ते रब रखा जी, अस्सलाम वालेकुम।